सत श्री अकाल, मैं गुरमिंदर सिंह समत। पिछले एपीसोड विच असी पूरा गुरबाणी का कोक कीती सी, जो SGPC ने कड़ी घोली है उहदे ते असी पूरी गल कीती। उस तो बाद वीडियो दे अखीर विच मैं यही सवाल चुकिया सी कि आखिर माजरा की है। वो माजरे नूं जानण लई ते तुहाडे मूहरे पूरी गल रखण लई ਇਹ ਵੀਡੀਓ ਖਾਸ ਤੌਰ ਤੇ ਤਿਆਰ ਕੀਤਾ ਗਿਆ ਔਰ ਇਹ ਵੀਡੀਓ ਪੂਰਾ ਦੇਖਣਾ ਪਏਗਾ ਕਿਉਂਕਿ ਇਹਦੇ ਵਿੱਚ ਅਸੀਂ ਤਿੰਨ ਵੱਡੇ ਸਵਾਲਾਂ ਨੂੰ ਐਡਰੈਸ ਕਰ ਰਹੇ ਹਾਂ। ਤੁਹਾਡੀ ਸਕਰੀਨ ਦੇ ਉੱਪਰ ਤਿੰਨੋਂ ਸਵਾਲ ਦਿਖ ਰਹੇ ਨੇ। ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਕਿ ਕੀ ਜੋ ਗੁਰੂ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੀ ਸੋਚ ਤੋਂ ਸ਼ੁਰੂ ਹੋਈ ਸੀ, ਸਿੱਖ ਪੰਥ ਦੀ ਜੋ ਨਿਉਂ ਰੱਖੀ ਗਈ ਸੀ ਔਰ ਸੱਚੇ ਸੌਦੇ ਦੀ ਗੱਲ ਕੀਤੀ ਗਈ ਸੀ, ਪਰ ਅੱਜ ਉਸੇ ਗੁਰੂ ਦੀ ਨਗਰੀ ਦੇ ਵਿੱਚ श्री रामदास जी, गुरु रामदास जी की नगरी विच सचखंड श्री हरिमंदर साहब तो जो गुरबाणी चल रही है, जो दा प्रसारण हो रहा, वो व्यापार का अड्डा बन गया। वो किवें व्यापार का अड्डा बन गया, इहदे बारे तुहानू असीं पूरी पूरी रिपोर्ट, पूरी पूरी कोख दसकांगे, अंकड़े वाइज तुहानू गल करांगे। दूसरी वड्डी गल हैगी है, पंजाब दे मुख्यमंत्री जदों इह विधानसभा दे विच मसौदा लेके आउंदे ने, बिल पास करदे ने, अंग्रेजा वालों लियांदी जिहड़ी SGPC दी कमेटी हैगी आ आर्टिकल 25 दे अंडर, उहदे विच अमेंडमेंट करदे ने, उह जदों SGPC एक वड्डी ऐलान कर दिंदी आ कि असीं सैटेलाइट चैनल तां असीं 3 महीने बाद चलावांगे ते शायद उन्नी देर लई असीं PTC तों 3 महीने दी एक्सटेंशन लै लईए ते यूट्यूब चैनल दे लई ठेका 12 लाख फी महीना का एक अनु शक्ति जिहड़ी कंपनी हैगी आ उहनूं दे दित्ता गया, जो कि बादलां वर्दी ही खासम खासां दी कंपनी हैगी आ। सो भगवंत मान दी ललकार दा इस वेले की मायना है, इहदे ते गल करांगे। ते तीसरी बहुत अहम गल है कि की दरबार साहिब दे लई सिखां दी श्रद्धा सिर्फ महज एक दिखावा होके रह गई है। उह श्रद्धा कित्थे गई है, ਉਹ ਸਿੱਖਾਂ ਦੀ ਕੁਰਬਾਨੀ ਦੀ ਭਾਵਨਾ ਕਿੱਥੇ ਗਈ ਹੈ, ਉਹਦੇ ਗੱਲ ਕਰਾਂਗੇ, ਕੁਛ ਇਤਿਹਾਸਕ ਵੇਰਵੇ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਗੁਰਮਿੰਦਰ ਸਮਤ ਦੇ ਨਾਲ ਅਨਬਾਇਸ ਚੈਨਲ ਪੰਜਾਬ ਨਾਮ ਆ। ਸਤਿਕਾਰ, ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਤੇ ਹੁਣ ਆਪਾਂ ਗੱਲ ਤਫਸੀਲ ਦੇ ਵਿੱਚ ਕਰਦੇ ਹਾਂ। ਗੁਰਬਾਣੀ ਕਿਵੇਂ ਬਣਦੀ ਹੈ ਜਿਹੜਾ ਅੱਡਾ ਹੈਗੀ ਆ, ਸਭ ਤੋਂ ਵੱਡੀ ਗੱਲ ਇਸ ਵੇਲੇ ਆ ਜਾਂਦੀ ਆ ਕਿ ਜੋ PTC ਬਾਦਲ ਨੈਕਸਸ ਹੈਗਾ, ਗੱਠਜੋੜ ਹੈਗਾ, ਇਹਦਾ ਜੋ ਚੱਲ ਰਿਹਾ ਕੰਮ ਕਾਰ, ਉਹਦੇ ਤੇ ਜਦੋਂ ਅਸੀਂ ਪੂਰੀ ਦੀ ਪੂਰੀ ਨਜ਼ਰ ਪਾਵਾਂਗੇ ਤਾਂ ਸਾਨੂੰ ਸਮਝ ਆਵੇਗੀ ਕਿ ਗੁਰਬਾਣੀ ਵਪਾਰ ਦਾ ਅੱਡਾ ਕਿਵੇਂ ਬਣਾ ਦਿੱਤੀ ਗਈ ਹੈ। ਇਹ ਇੱਕ ਬਹੁਤ ਅਹਿਮ ਗੱਲ ਹੈਗੀ ਆ ਜਿਹਦੀ ਇਸ ਵੇਲੇ ਗੱਲ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈਗੀ ਆ। ਤੁਸੀਂ ਇਹ ਦੇਖੋ ਕਿ ਸ਼ਾਮ ਦੇ ਟਾਈਮ ਦੇ ਵਿੱਚ PTC ਤੋਂ ਗੁਰਬਾਣੀ ਹਟਾ ਦਿੱਤੀ ਜਾਂਦੀ ਹੈ, ਜੇਕਰ ਇਹ ਕੰਮ ਹੋ ਜਾਂਦਾ ਤਾਂ ਘੱਟੋ ਘੱਟ 2.5 ਘੰਟੇ ਦਾ ਪ੍ਰੋਗਰਾਮ PTC ਵਾਲਿਆਂ ਨੂੰ ਬਣਾਉਣਾ ਪਊ ਤੇ ਸਵੇਰੇ, ਮਤਲਬ ਸਵੇਰ ਦੇ 4 ਘੰਟੇ ਚੱਲਦੇ ਆ, ਉਹ ਵੀ ਜਦੋਂ ਬੰਦ ਹੋ ਜਾਣਗੇ ਤਾਂ ਉਹਦੇ ਲਈ ਵੀ ਉਹਨਾਂ ਨੂੰ ਬਣਾਉਣੀ ਪਏਗੀ, ਨਵੇਂ ਪ੍ਰੋਗਰਾਮ ਬਣਾਉਣਗੇ ਜਾਂ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਤੋਂ ਆਪਣਾ ਲਾਈਵ ਸ਼ੁਰੂ ਕਰਨਗੇ। ਪਰ ਜੇਕਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਤੋਂ ਆਪਣਾ ਲਾਈਵ ਸ਼ੁਰੂ ਕਰਦੇ ਨੇ, ਚਲੋ ਆਪਾਂ ਉਹਦੇ ਤੇ ਨਾ ਜਾਈਏ, ਜੇ ਉਹ ਪ੍ਰੋਗਰਾਮ ਬਣਾਉਂਦੇ ਨੇ ਤਾਂ ਉਹਦੇ 2 ਫੈਕਟਰ ਨੇ, ਉਹਦੇ ਲਈ ਘੱਟੋ ਘੱਟ 1 ਲੱਖ ਰੁਪਈਆ ਘੰਟੇ ਦਾ ਖਰਚਾ PTC ਦਾ ਆਏਗਾ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 24 ਫਰੇਮ ਕੰਪਨੀ ਨੂੰ 5 ਲੱਖ ਰੁਪਈਆ ਤੇ 18,000 ਪਲੱਸ GST ਫੀ ਘੰਟਾ ਪੈਸੇ ਦਿੱਤੇ ਨੇ ਗਾਵੋ ਸੱਚੀ ਬਾਣੀ ਪ੍ਰੋਗਰਾਮ ਬਣਾਉਣ ਲਈ। ਤੇ ਜੇ ਆਪਾਂ ਉਹ ਮੰਨ ਕੇ ਚੱਲੀਏ
कि जे ओ कम चल रहा तो 6 घंटे की बाणी तो 5 31 लाख का खर्चा रोज का हो गया पीटीसी का, तो 30 लाख का खर्चा हो गया, तो फिर हफ्ते का ही 2 करोड़ रुपए का हो गया, तो फिर महीने का 8 करोड़ का हो गया, तो अपना साल का 96 करोड़ का हो गया। ये तो हैगी एसजीपीसी के पॉइंट ऑफ व्यू तो जिवें उन्होंने गावो सच्ची बाणी वाले पैसे दिते से। जे मैं प्रोफेसनली गल करा तो जो पीटीसी की क्वालिटी चल रही है, जे उन्नी क्वालिटी के हिसाब का प्रोग्राम बनाना हो तो घंटे का घट्टो घट 1 लाख रुपया जाया होएगा, तो जे 6 लाख रुपया रोज का खर्चा आएगा तो फिर भी इन्हों 7 6 42 महीने का 42 लाख, मतलब के हफ्ते का 42 लाख, तो महीने का हो गया थोड़ा 8 16 1.5 करोड़, तो साल का हो गया करीब करीब 15 तो 16 करोड़ रुपया। हुण तुसीं ये देखो कि पीटीसी कह रहा कि असीं सेवा कर रहे हैं, मैं वो सिंह साहबान की भी गल कर रहा कि पीटीसी घट्टो घट गुरबाणी की सेवा तो कर रहा, दुनिया के कोले गुरबाणी पहुंचा तो रहा, यह जवाब उन्होंने लिए है कि पीटीसी घट्टो घट जे गुरबाणी नहीं चला अपने प्रोग्राम चला तो उन्होंने किन्ने मतलब घट्टो घट किन्ने अपने प्रोग्राम चला किन्ने करोड़ों का खर्चा करना पवेगा, और वह करोड़ों का खर्चा किवें करता उन्होंने वो थोनू पता ही है। हुण वो बचा रहा आपके पैसे या वो ला रहा, जे वो ला रहा हुंदा तां जिहड़ी फ्री डिश हैगी आ दूरदर्शन वालियां दी चलदी आ तां उहदे जिहड़े साल दे 5 करोड़ रुपया खर्चा हुंदा उहदे तों हटाउंदा ना गुरबाणी दा प्रोग्राम, गुरबाणी वाले चैनल उहदे तों तां बिल्कुल ही हट गए। जिहड़े साडे गरीब मसकीन सिखां कोले जिहड़े नहीं पैसे महीने दे पा सकदे वो उहदे ते फ्री डिश दे उपर देखदे ने, और उहदी तादाद लखां विच है हिंदुस्तान दे विच, और सिखां तों सिख पिंडां विच साडे बहुत लगी हुई आ। गरीब तुसीं जाके पंजाब के पिंडां विच देखो तुहानूं फ्री डिश की पेनीट्रेशन बहुत मिलेगी। हालांकि जे आपां पंजाबी पंजाब दे विच जिहड़ी केबल हैगी आ फास्ट वे, इहदा देखिए तां इह पंजाब दा सारे पंजाब ते कब्जा नहीं, इह सिर्फ 40% मार्केट दे उपर कवर करदा, उस तों बाद टाटा स्काई हैगा, एयरटैल वाले हैगे ने, फिर ये वाले फ्री डिश वाले हैगे ने, बाकी 60% विच इह विच भी आ। बाकी जानकार सूत्र तो यह भी दस रहे हैं कि हुण फास्ट वे दे उपर अडानी साहब की भी नजर पै गई है, आने वाले दिनों में कोई नवी खबर फास्ट वे नूं लैके भी मिलती आ, तां खैर असीं उहदे ते हले नहीं जावांगे, हले असीं गल कर रहे हां पीटीसी दी। हुण पीटीसी एसजीपीसी नूं 6 घंटे लई 2 करोड़ रुपये दिंदा साल दे, कहिंदे असीं पैसे दे के चलाउने आ, जदों कि उह पीटीसी गुरबाणी तों कमाउंदा किन्ने पैसे आ। मैं जानकारां तों लई सी कि पीटीसी मतलब इस वेले साल दे अमूमन 20 तों 25 करोड़ रुपए की एड या होर खर्चे पैसे कट्ठे करता हैगा। हाँ, जिहड़े प्रोग्राम अपने दूसरे गुरबाणी वाले प्रोग्राम चलते ने उन्होंने चलाउण दे पैसे लैके होर किन्ने बनते हैं, 5 4 करोड़ रुपया तुसीं होर ला लो, भी 30 करोड़ तक रुपये कट्ठे करते ने। मैं अपनियां अनुमानित फिगरां दस रहा, कोई ये मैं कागजों चों पढ़ के नहीं दस रहा, ते इन्ने ही पैसे जी टीवी पंजाबी भी पैसे कट्ठे कर रहे हैं, पंजाब की मार्केट चो आ या वो बॉम्बे की मार्केट चो उठता है, तो न्यूज़ टीवी 18 भी इन्ने ही पैसे कट्ठे कर रहे हैं 20 तों 22 करोड़ रुपया। सो पंजाब की मार्केट जो लीडिंग चैनल हैगे ने वो सब तो ज्यादा पैसे जोड़े रेट हैगे ने पीटीसी के हैगे ने, क्योंकि इन्हों की जी मीट अपनी देखने वाले लोगों की मार्केट है वह 60% इन्होंने को जिन्हों मार्केट शेयर किया जाता, मार्केट शेयर का 60% पीटीसी के कोल आ, और असीं भले लोग सारे जानते ने कि यह जिहड़ा परसेंटेज आ 60% मार्केट शेयर, इहदा कारण सिर्फ ते सिर्फ गुरबाणी का चलना हैगा। ये पीटीसी दी खबरां तां हो नहीं सकदियां जिहदे विच सिर्फ बादल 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 हुंदी आ, क्योंकि इस तरह का ही चैनल एक कांग्रेस ने पंजाब टूडे शुरू किया सी, उहदे ते कैप्टन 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 हुंदी सी, पीड़ी पाई सी कांग्रेस ने अपना, फिर मोनोपली कर ली पीटीसी ने, और ये जिहड़ा 20 25 करोड़ आ ये उदों कमा रहे ने जदों अकाली दल की सरकार नहीं हैगी, 17 तों बाद कैप्टन की सरकार आने वेले इन्हां दी एड परसेंटेज सरकारी घट गई, बहुत ज्यादा घट गई, पर उस तो बाद भी ये इन्ने पैसे कट्ठे कर लेंदे ने। पर जिहड़ा 2007 तों लैके 2017 तक 10 साल अकाली दल भाजपा की पंजाब के उत्ते सरकार रही,
ਉਦੋਂ ਪੀਟੀਸੀ ਦੇ ਮਾਲਕ ਸੌਰੀ ਸੌਰੀ ਐਮਡੀ ਸਾਹਿਬ ਰਵਿੰਦਰ ਨਾਰਾਇਣ ਜੀ ਤਾਜ ਹੋਟਲ ਦੇ ਵਿੱਚ ਬੈਠ ਕੇ ਡਿਸਾਈਡ ਕਰਦੇ ਸੀ ਕਿ ਕਿਹੜੇ ਅਖਬਾਰ ਨੂੰ ਕਿੰਨੀ ਐਡ ਜਾਊਗੀ ਤੇ ਕਿਹੜੇ ਰੇਡੀਓ ਨੂੰ ਕਿਹੜੇ ਚੈਨਲ ਨੂੰ ਕਿੰਨੀ ਐਡ ਜਾਊਗੀ। ਹੁਣ ਤੁਸੀਂ ਆਪੇ ਹੀ ਹਿਸਾਬ ਲਾ ਲਓ ਕਿ ਪੀਟੀਸੀ ਨੂੰ ਕਿੰਨੇ ਕੁ ਪੈਸੇ ਗਏ ਸੀ। ਵੈਸੇ ਤੁਹਾਨੂੰ ਇੱਕ ਐਗਜ਼ਾਮਪਲ ਦੱਸ ਦਿੰਦਾ, ਜਿਹੜੇ ਉਹ ਕਬੱਡੀ ਕੱਪ ਹੁੰਦੇ ਸੀ ਸਾਲ ਵਿੱਚ ਇੱਕ ਵਾਰ, ਉਹ ਕਬੱਡੀ ਕੱਪ ਤੋਂ ਹੀ ਪੀਟੀਸੀ 15 ਕਰੋੜ ਰੁਪਇਆ ਕਮਾ ਲੈਂਦਾ ਸੀਗਾ ਤੇ ਉਹ ਜਿਹੇ ਹੋਰ ਵੀ ਪ੍ਰੋਗਰਾਮ ਹੁੰਦੇ ਸੀ ਤੇ ਅੱਜ ਕੱਲ 20-22 ਕਰੋੜ ਵਿੱਚ ਸਬਰ ਕਰਨਾ ਪੈ ਰਿਹਾ। ਉਸ ਵੇਲੇ ਪੈਸੇ ਬਹੁਤ ਕਮਾਏ ਹੋਏ ਨੇ, ਰੇਟ ਕਾਹਦੇ ਨੇ? ਗੁਰਬਾਣੀ ਦੇ। ਹੁਣ ਗੁਰਬਾਣੀ ਦਾ ਜੇ ਆਪਾਂ ਕਹਿ ਲਈਏ ਵੀ 60% ਹਿੱਸਾ ਬਣਦਾ ਹੈਗਾ ਪੀਟੀਸੀ ਦੇ ਜਿਹੜੇ ਵਪਾਰ ਚੋਂ, ਮਤਲਬ ਜਿਹੜੇ ਇਹਨਾਂ ਨੇ ਪਿਛਲੇ 17 ਸਾਲ ਦੇ ਵਿੱਚੋਂ ਜਿਹੜਾ 300-400 ਕਰੋੜ ਰੁਪਇਆ ਕਮਾਇਆ ਹੈਗਾ ਤੇ ਉਹਦਾ 60% ਤਾਂ ਪੀਟੀਸੀ ਨੂੰ ਗੁਰਬਾਣੀ ਨੂੰ ਦੇਣਾ ਬਣਦਾ, ਐਸਜੀਪੀਸੀ ਨੂੰ ਦੇਣਾ ਬਣਦਾ। ਤੇ ਇਹ ਕਹਿੰਦੇ ਨੇ ਕਿ ਪੀਟੀਸੀ ਦੀ ਬੜੀ ਵੱਡੀ ਦੇਣ ਹੈਗੀ ਆ ਦੁਨੀਆ ਦੇ ਸਿੱਖਾਂ ਨੂੰ ਕਿ ਉਹਨਾਂ ਨੇ ਪੀਟੀਸੀ ਨੂੰ ਪਹੁੰਚਦਾ ਕਰਤਾ ਲੋਕਾਂ ਤੱਕ। ਇਹੋ ਜਿਹੀ ਤਾਂ ਗੱਲ ਨਹੀਂ ਹੈਗੀ। ਤਾਰਾ ਚੈਨਲ ਜੋ ਸਟਾਰ ਦਾ ਸੀ ਉਹਨਾਂ ਨੇ ਪਹੁੰਚ ਕੀਤੀ ਸੀ ਕਿ ਅਸੀਂ ਚਲਾਵਾਂਗੇ, ਫ੍ਰੀ ਚਲਾਵਾਂਗੇ। ਐਸਜੀਪੀਸੀ ਨੇ ਕੋਰੀ ਨਾ ਕਰ ਦਿੱਤੀ, ਬੀਬੀ ਜਗੀਰ ਕੌਰ ਨੇ। ਉਸ ਤੋਂ ਬਾਅਦ ਜੀ ਵਾਲਿਆਂ ਨੇ ਤਾਂ ਲਈ ਗਏ, ਟੇਕ ਓਵਰ ਕਰਕੇ ਸੀਗੇ ਤੁਹਾਡੇ ਪੀਬੀਸੀ ਪਟਿਆਲਾ ਬ੍ਰੌਡਕਾਸਟਿੰਗ ਚੈਨਲ, ਇਹ ਵੀ ਅਕਾਲੀ ਦਲ ਦੇ ਇੱਕ ਨੇਤਾ ਦਾ ਹੀ ਚੈਨਲ ਸੀ। ਉਹਨੇ ਵੀ ਆਫਰ ਕੀਤੀ ਸੀ ਪੀਟੀਸੀ ਦੇ ਸ਼ੁਰੂ ਹੋਣ ਤੋਂ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਈਟੀਸੀ ਚੱਲਦਾ ਸੀ ਉਦੋਂ ਵੀ ਬੀਬੀ ਜਗੀਰ ਕੌਰ ਨੇ ਨਾ ਕਰ ਦਿੱਤੀ। ਆਪਣੇ ਜਥੇਦਾਰ ਬਡੂੰਗਰ ਨੇ ਚੈਨਲ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਉਹਨੂੰ ਸੀਟ ਤੋਂ ਹੀ ਲਹਾਤਾ। ਉਦੋਂ ਵੀ ਜਿਹੜੇ ਕਾਗਜ਼ ਸੀ ਰਵਿੰਦਰ ਨਾਰਾਇਣ ਦੇ ਹੱਥ ਵਿੱਚ ਸੀਗੇ, ਉਹਨੂੰ ਉਹਦੀ ਪ੍ਰਧਾਨਗੀ ਜਾਂਦੀ ਰਹੀ ਤੇ ਕੁਛ ਚੈਨਲ ਤਾਂ ਇਹਨਾਂ ਨੇ ਚੱਲਣ ਹੀ ਨਹੀਂ ਦਿੱਤੇ। ਮੈਂ ਇੱਕ ਅਲੱਗ ਤੋਂ ਸਪੈਸ਼ਲ ਐਪੀਸੋਡ ਬਣਾਊਂਗਾ ਕਿ ਪੀਟੀਸੀ ਦੇ ਕਾਰਨ ਪੰਜਾਬ ਦੇ ਵਿੱਚ ਪੰਜਾਬੀ ਦੇ ਕਿਹੜੇ ਕਿਹੜੇ ਚੈਨਲ ਨੇ ਜਿਹੜੇ ਇਹਨਾਂ ਨੇ ਚੱਲਦੇ ਬੰਦ ਕਰਾ ਦਿੱਤੇ ਤੇ ਕਿਹੜੇ ਕਿਹੜੇ ਚੈਨਲ ਨੇ ਜਿਹੜੇ ਕਦੇ ਮਾਰਕੀਟ ਚ ਆਉਣ ਹੀ ਨਹੀਂ ਦਿੱਤੇ, ਜੰਮਣ ਤੋਂ ਪਹਿਲਾਂ ਹੀ ਮਾਰਤੇ। ਮਿਊਜ਼ਿਕ ਦੇ ਵੀ ਨੇ, ਖਬਰਾਂ ਦੇ ਵੀ ਨੇ, ਗੁਰਬਾਣੀ ਦੇ ਵੀ ਨੇ, ਕਈ ਤਰ੍ਹਾਂ ਦੇ ਚੈਨਲ ਨੇ। ਉਹਦੇ ਉੱਤੇ ਵੀ ਮੈਂ ਇੱਕ ਤਫਸੀਲ ਰਹਿਤ ਪੂਰਾ ਸਹਿਤ ਇੱਕ ਪੂਰਾ ਤੁਹਾਨੂੰ ਐਪੀਸੋਡ ਬਣਾ ਕੇ ਦਊਂਗਾ। ਤੇ ਹੁਣ ਇਹ ਗੱਲ ਆ ਕਿ ਵਪਾਰ ਦਾ ਅੱਡਾ ਬਣਿਆ ਸਮਝ ਆਉਂਦਾ ਤੁਹਾਨੂੰ ਕਿ ਨਹੀਂ ਆਉਂਦਾ? ਹਾਲਾਤ ਇਹ ਬਣ ਚੁੱਕੇ ਨੇ ਕਿ ਇਸ ਵੇਲੇ ਅੱਛਾ ਇਹਨਾਂ ਨੂੰ ਡਿਸਟ੍ਰੀਬਿਊਸ਼ਨ ਕਾਸਟ ਨਹੀਂ ਆਉਂਦੀ, ਫਾਸਟ ਵੇ ਦੇ ਉੱਪਰ ਇਹਨਾਂ ਦਾ ਫ੍ਰੀ ਚੱਲਦਾ, ਬਾਕੀ ਇੰਡੀਆ ਵਿੱਚ ਜਿਹੜੇ ਥੋੜੇ ਬਹੁਤ ਪੈਸੇ ਲੱਗਦੇ ਆ ਲਾਉਂਦੇ ਆ, ਤੇ ਇਹਨਾਂ ਦਾ ਤਾਂ ਪੂਰੇ ਪੈਸੇ ਇਕੱਠੇ ਕਰਨ ਦਾ ਕੰਮ ਚੱਲ ਰਿਹਾ ਹੈਗਾ ਤੇ ਹਲੇ ਇਹ ਕਹਿੰਦੇ ਨੇ। ਔਰ ਤੁਸੀਂ ਇਹ ਦੇਖੋ, ਜਦੋਂ ਪੀਟੀਸੀ ਸ਼ੁਰੂ ਹੋਇਆ ਸੀ ਪੀਟੀਸੀ ਨਿਊਜ਼ 1 ਚੈਨਲ ਸੀ, ਅੱਜ 6 ਚੈਨਲ ਨੇ, ਉਹ ਕਿੱਥੋਂ ਬਣੇ ਨੇ? ਉਹ ਵੀ ਤਾਂ ਗੁਰਬਾਣੀ ਤੋਂ ਨੇ। ਤੇ ਅੱਜ ਇਹਨਾਂ ਨੂੰ ਗੁਰਬਾਣੀ ਵਾਲਾ ਚੈਨਲ ਐਸਜੀਪੀਸੀ ਨੂੰ ਦਾਨ ਵਿੱਚ ਦੇਣ ਤੇ ਸੇਵਾ ਦੇ ਭੇਟਾ ਵਿੱਚ ਦੇਣ ਤੇ ਪ੍ਰੋਬਲਮ ਆ ਰਹੀ ਆ, ਕਿਉਂਕਿ ਜੇ ਗੱਲ ਇਹ ਹੋ ਜਾਂਦੀ ਆ ਪੀਟੀਸੀ ਦੀ ਮਾਰਕੀਟ ਵਿੱਚ ਜਿਹੜੀ ਪੋਜੀਸ਼ਨਿੰਗ ਆ ਕੰਟੈਂਟ ਵਾਈਜ਼ ਉਹ ਇੰਨੀ ਵਧੀਆ ਨਹੀਂ ਹੈਗੀ ਕਿ ਕੱਲ ਨੂੰ ਉਹ ਗੁਰਬਾਣੀ ਦੇ ਰੁਕ ਜਾਣ ਤੋਂ ਬਾਅਦ ਮਾਰਕੀਟ ਵਿੱਚ ਚੱਲ ਪਾਏਗਾ। ਉਹ ਵੱਧ ਤੋਂ ਵੱਧ ਅੱਜ ਉਹਦੀ ਮਾਰਕੀਟ ਵਿੱਚ ਸਰਦਾਰੀ ਆ, ਅੱਜ ਉਹ ਬ੍ਰੈਂਡ ਆ, ਪਰ ਸਾਲ ਦੇ ਵਿੱਚ ਵਿੱਚ ਜੱਟ ਦੇ ਬੁਰਜ ਜਿਹੜੇ ਕਿਲੇ ਦੇ ਆ ਨਾ ਉਹ ਡਿੱਗ ਪੈਣਗੇ, ਇਹਦਾ ਨੁਕਸਾਨ ਹੋ ਸਕਦਾ। ਕੁਛ ਅੰਦਰੂਨੀ ਸੂਤਰਾਂ ਤੋਂ ਪੀਟੀਸੀ ਦੇ ਵਿੱਚ ਪਤਾ ਲੱਗਿਆ ਕਿ ਇਸ ਵੇਲੇ ਘਸਮਾਣ ਪਿਆ ਹੋਇਆ, ਕੁਛ ਵੱਡੇ ਅਹੁਦਿਆਂ ਤੇ ਬੈਠੇ ਜਿਹੜੇ ਅਫਸਰਾਨ ਸਾਹਿਬ ਨੇ ਉਹਨਾਂ ਨੂੰ ਇਸ਼ਾਰਾ ਹੋਣ ਲੱਗ ਗਿਆ ਕਿ ਤੁਸੀਂ ਨੌਕਰੀ ਛੱਡ ਜਾਓ, ਜੇ ਨਹੀਂ ਛੱਡਣਗੇ ਵਿਚਾਰਿਆਂ ਨੂੰ ਘਰੇ ਤੋੜ ਦਿੱਤਾ ਜਾਊਗਾ, ਕਿਉਂਕਿ ਇਸ ਵੇਲੇ ਪੀਟੀਸੀ ਦੀ ਫਾਈਨੈਂਸ਼ੀਅਲ ਹਾਲਤ ਜਿਹੜੀ ਦਿਨੋਂ ਦਿਨ ਉਹ ਪਤਲੀ ਹੋ ਰਹੀ ਆ, ਰੌਲਾ ਪੈ ਰਿਹਾ ਮਾਰਕੀਟ ਦੇ ਵਿੱਚ। ਸਾਰੇ ਜੀ ਹਾਲਾਤ ਨੇ, ABP ਸਾਂਝਾ ਨੇ ਪਿੱਛੇ ਜੇ 150 ਬੰਦਾ ਕੱਢਿਆ ਹੈਗਾ, ਉਹਨਾਂ ਨੇ ਪੰਜਾਬੀ ਦਾ ABP ਸਾਂਝਾ ਜਿਹੜਾ ਸੈਟੇਲਾਈਟ ਚੈਨਲ ਸੀ ਉਹ ਬੰਦ ਕਰ ਦਿੱਤਾ, ਉਹਨਾਂ ਨੇ ABP ਗੰਗਾ UP ਬਿਹਾਰ ਵਿੱਚ ਚੱਲਦਾ ਸੀ ਉਹ ਚੈਨਲ ਬੰਦ ਕਰ ਦਿੱਤਾ। ਇਹ ਇਹੋ ਜਿਹੇ ਕਾਫੀ ਚੈਨਲ ਚੱਲ ਰਹੇ ਨੇ। ਇਹ ਵੀ ਸੁਣਨ ਵਿੱਚ ਆਇਆ ਕਿ ਪੀਟੀਸੀ ਸ਼ਾਇਦ ਆਪਣੇ ਗਰੁੱਪ ਨੂੰ ਡਿਜੀਟਲਾਈਜ਼ ਕਰ ਲਏ, ਕਿਉਂਕਿ ਡਿਜੀਟਲਾਈਜ਼ ਵੀ ਕੰਟੈਂਟ ਜਿਹੜਾ ਜਿੱਥੋਂ ਬਾਹਰ ਤੋਂ ਪੈਸਾ, ਅੱਛਾ ਮੈਂ ਬਾਹਰ ਦੇ ਪੈਸਾ ਗਿਣੀ ਨੀ, ਇਹ ਜਿਹੜੇ 20-22 ਕਰੋੜ ਜਿਹੜੇ 30 ਗਿਣਾਏ ਨੇ ਉਹਦੇ ਵਿੱਚ ਮੈਂ ਫੋਰਨ ਤੋਂ ਜਿਹੜੀ ਸਮੱਗਰੀ ਆ ਰਹੀ ਹੈ ਡਾਲਰਾਂ ਵਿੱਚ ਉਹਦੀ ਗਿਣਤੀ ਨਹੀਂ ਪਾਈ ਹੈਗੀ, ਕਿਉਂਕਿ ਸਕਾਈ ਤੋਂ ਇਹਨਾਂ ਨੂੰ ਬਹੁਤ ਪੈਸੇ ਆ ਰਹੇ ਨੇ, ਹੋਰ ਜਾਵਾਂ ਤੋਂ ਬੜੇ ਪੈਸੇ ਆ ਰਹੇ ਨੇ ਜਿੱਥੇ ਗੁਰਦੁਆਰਿਆਂ ਦੇ ਲਾਈਵ ਕਰਦੇ ਨੇ, 10-10, 20-20 ਹਜ਼ਾਰ ਡਾਲਰ ਇੱਕ ਲਾਈਵ ਦਾ ਲੈਂਦੇ ਨੇ ਗੁਰਦੁਆਰਿਆਂ ਤੋਂ, ਉਹ ਵੀ ਚੱਲਦਾ ਹੈਗਾ। ਸੋ ਇਹ ਗੱਲਾਂ ਸਾਰੀਆਂ ਝੂਠ ਨਹੀਂ, ਜਿਹੜੇ ਆਪਣੇ ਸਿੰਘ ਸੁਣ ਰਹੇ ਨੇ ਉਹ ਮੈਨੂੰ ਕਾਊਂਟਰ ਕਰ ਸਕਦੇ ਨੇ ਜੇ ਮੈਂ ਝੂਠ ਬੋਲ ਰਿਹਾ, ਪਰ ਅੱਜ ਇੱਕ ਪਰਿਵਾਰ ਦੀ ਇੱਕ ਜਕੜ ਕਰਕੇ ਗੁਰਬਾਣੀ ਨੂੰ ਜੱਫਾ ਪਾਉਣ ਕਰਕੇ ਅੱਜ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੱਚਾ ਸੌਦਾ ਸੀ ਉਹ ਵਪਾਰ ਦਾ ਸੌਦਾ ਬਣ ਕੇ ਰਹਿ ਗਿਆ। ਅੱਜ ਗੁਰਬਾਣੀ ਨੂੰ ਆਪਣੇ ਇਸ਼ਤਿਹਾਰਾਂ ਦਾ, ਗੁਰਬਾਣੀ ਦੇ ਮੋਢੇ ਤੇ ਆਪਣੇ ਇਸ਼ਤਿਹਾਰ ਇਕੱਠੇ ਕੀਤੇ ਜਾਂਦੇ ਨੇ, ਗੁਰਬਾਣੀ ਦੇ ਮੋਢੇ ਤੇ ਆਪਣੀਆਂ ਕੰਪਨੀਆਂ ਖੜੀਆਂ ਕੀਤੀਆਂ ਜਾ ਰਹੀਆਂ ਨੇ, ਔਰ ਗੁਰਬਾਣੀ ਦੇ ਮੋਢੇ ਦੇ ਉੱਪਰ ਹੀ ਸਾਰਾ ਕੁਛ ਪੂਰੇ ਦਾ ਪੂਰਾ ਤੰਤਰ ਚਲਾਇਆ ਜਾ ਰਿਹਾ। ਮੈਂ ਹੈਰਾਨ ਹਾਂ ਕਿ ਐਡਾ ਵੱਡਾ ਨੈਕਸਿਸ ਚੱਲ ਰਿਹਾ, ਪੀਟੀਸੀ ਬਾਦਲ ਨੈਕਸਿਸ,
SGPC ਉਹਦਾ ਪਾਰਟ ਆ ਇਹ ਜਿਹੜੇ ਹਰਜਿੰਦਰ ਧਾਮੀ ਹੁਣੀ ਗੱਲ ਕਰ ਰਹੇ ਨੇ ਕਿ ਅਸੀਂ YouTube ਚੈਨਲ ਚਲਾਵਾਂਗੇ ਮੈਨੂੰ ਪੁੱਛੋ ਕਿ YouTube ਚੈਨਲ ਦੇ ਉੱਪਰ ਤੁਸੀਂ ਕਿਵੇਂ ਲੋਕਾਂ ਨੂੰ ਦਿਖਾ ਲਓਗੇ ਕੰਪਨੀਆਂ ਮਸਾ 1 GB ਦਿੰਦੀਆਂ ਨੇ ਔਰ ਗਰੀਬਾਂ ਕੋਲੇ 1 GB ਰੋਜ਼ ਦਾ ਬੜੀ ਮੁਸ਼ਕਿਲ ਨਾਲ ਚੱਲਦਾ ਔਰ ਜਦੋਂ ਉਹ ਗੁਰਬਾਣੀ ਦੇਖਣਗੇ 1 GB ਤਾਂ ਥੋੜੀ ਦੇਰ ਚ ਹੀ ਹੋ ਜਾਏਗਾ ਪੂਰੀ ਗੁਰਬਾਣੀ YouTube ਦੇ ਉੱਪਰ ਮੋਬਾਈਲ ਦੇ ਉੱਪਰ ਕਿਵੇਂ ਦਿਖਾ ਲਓਗੇ ਤੁਸੀਂ YouTube ਦੇ ਉੱਪਰ ਚਲਾ ਦੇਣ ਨਾਲ ਤੁਹਾਡਾ ਮਸਲਾ ਸੰਭਵ ਕਿਵੇਂ ਹੋ ਜਾਏਗਾ ਇਹ ਇੱਕ ਬੜਾ ਵੱਡਾ ਸਵਾਲ ਹੈ ਬਹੁਤ ਵੱਡਾ ਸਵਾਲ ਹੈ ਤੇ ਹੁਣ ਇਹ ਔਰ ਮੈਂ ਇਹ ਗੱਲਾਂ ਕਰਦੇ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਉਹ ਜ਼ਰੂਰ ਦੇਖ ਲਓ ਕਿਉਂਕਿ ਤੁਸੀਂ ਉਹ ਨਾ ਬਹੁਤ ਜ਼ਰੂਰੀ ਕੰਮ ਹੈਗਾ ਵੀ ਕਰੋ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਔਰ ਉਹ ਘੰਟੀ ਦੱਬਣੀ ਜ਼ਰੂਰ ਰੱਖਣਾ ਕਿ ਜਦੋਂ ਵੀ ਕੋਈ ਵੀਡੀਓ ਸਾਡਾ ਆਵੇ ਤਾਂ ਤੁਹਾਡੇ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਕਿਉਂਕਿ ਅਸੀਂ ਇਸੇ ਤਰ੍ਹਾਂ ਨਿਰਖ ਕੇ ਪੜਤਾਲ ਕਰਕੇ ਅਨਬਾਇਸਡ ਨਿਰਪੱਖ ਗੱਲ ਕਰਦੇ ਹਾਂ ਜੋ ਵੀ ਕੋਈ ਗਲਤ ਆ ਜੇ ਭਗਵੰਤ ਮਾਨ ਗਲਤ ਹੈ ਤਾਂ ਭਗਵੰਤ ਮਾਨ ਗਲਤ ਹੈ ਜੇ ਕੈਪਟਨ ਗਲਤ ਹੈ ਤਾਂ ਕੈਪਟਨ ਗਲਤ ਹੈ ਜੇ ਸੁਖਬੀਰ ਗਲਤ ਹੈ ਤਾਂ ਸੁਖਬੀਰ ਗਲਤ ਹੈ ਅਸੀਂ ਨਿਰਪੱਖ ਹਾਂ ਅਸੀਂ ਸਿਰਫ ਲੋਕਾਂ ਦੇ ਹਾਂ ਅਸੀਂ ਸਿਰਫ ਪੰਥ ਦੇ ਹਾਂ ਹੋਰ ਕਿਸੇ ਦੇ ਨਹੀਂ ਹੈਗੇ ਹੁਣ ਕਰਦੇ ਹਾਂ ਆਪਾਂ ਅਗਲੀ ਗੱਲ ਅਗਲੀ ਗੱਲ ਜੋ ਹੈਗੀ ਆ ਭਗਵੰਤ ਮਾਨ ਦੀ ਵੱਡੀ ਲਲਕਾਰ ਭਗਵੰਤ ਮਾਨ ਨੇ ਜਦੋਂ ਇਹਨਾਂ ਨੇ ਸ਼ੁੱਕਰਵਾਰ ਨੂੰ SGPC ਵਾਲਿਆਂ ਨੇ ਯੂਟਿਊਬ ਚੈਨਲ ਐਲਾਨ ਕਰ ਦਿੱਤਾ ਔਰ ਇਹ ਵਿੱਚ ਦੀ ਸ਼ੁਰਲੀ ਛੱਡਤੀ ਕਿ ਅਸੀਂ PTC ਤੋਂ 3 ਮਹੀਨੇ ਦੀ ਐਕਸਟੈਂਸ਼ਨ ਵੀ ਲੈ ਲਾਂਗੇ ਉਹਦੇ ਤੇ ਚੱਲਦਾ ਰੱਖ ਲਾਂਗੇ ਜਦੋਂ ਤੱਕ ਸਾਡਾ ਚੈਨਲ ਨਹੀਂ ਸ਼ੁਰੂ ਹੋ ਜਾਂਦਾ ਉਹ ਤੋਂ ਬਾਅਦ ਭਗਵੰਤ ਮਾਨ ਨੇ ਕਿਹਾ ਕਿ ਗਵਰਨਰ ਨੂੰ ਕਿ ਭਰਾਵਾ ਜਿਹੜਾ ਅਸੀਂ ਵਿਧਾਨ ਸਭਾ ਦੇ ਵਿੱਚ ਮਸੌਦਾ ਪਾਸ ਕੀਤਾ ਉਹਨੂੰ ਪਾਸ ਕਰਕੇ ਅੱਗੇ ਭੇਜ ਦੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਪੈਸਾ ਲਾ ਕੇ ਉਹ ਚਲਾਇਆ ਜਾਵੇ ਇੱਕ ਚੈਨਲ ਜਿਹੜਾ ਹਰ ਸਿੱਖ ਤੱਕ ਫਰੀ ਵਿੱਚ ਗੁਰਬਾਣੀ ਲੈ ਕੇ ਜਾਏਗਾ ਉਹਦੇ ਵਿੱਚ ਇਹ ਜਿੰਨਾ ਵੀ ਡਿਸਟ੍ਰੀਬਿਊਸ਼ਨ ਦੇ ਉੱਪਰ ਖਰਚਾ ਆਏਗਾ ਚਾਹੇ ਦੁਨੀਆ ਦੇ OTT ਚੈਨਲ ਨੇ ਚਾਹੇ ਦੁਨੀਆ ਦੇ ਆਪਣੇ ਆਹ ਟਾਟਾ ਸਕਾਈ ਸਕਾਈ ਜਿਹੜੇ ਵੀ ਫੋਰਨ ਵਿੱਚ ਚੱਲਦੇ ਨੇ ਸਾਰਿਆਂ ਦੇ ਚਲਾਉਣ ਲਈ ਵਚਨਬੱਧਤਾ ਦੁਹਰਾ ਰਹੇ ਨੇ ਔਰ ਡਿਜੀਟਲ ਤੇ ਤਾਂ ਚੱਲੇਗਾ ਚੱਲੇਗਾ ਪਰ ਬਾਕੀ ਸਾਰਿਆਂ ਦੇ ਔਰ ਕਹਿੰਦੇ ਵੀ ਉਹ ਫੀਡ ਸਾਰਿਆਂ ਲਈ ਸਾਂਝੀ ਹੋਣੀ ਚਾਹੀਦੀ ਹੈ ਜਿਹੜਾ ਵੀ ਚੈਨਲ ਚਲਾਉਣਾ ਚਾਹੇ ਉਹ ਮਰਿਆਦਾ ਵਿੱਚ ਰਹਿ ਕੇ ਚਲਾ ਸਕਦਾ ਔਰ ਉਹਨੂੰ SGPC ਦੀ ਇੱਕ ਵੱਡੀ ਟੀਮ ਛੋਟੀ ਟੀਮ ਮੋਨੀਟਰ ਕਰ ਸਕਦੀ ਹੈ ਟੈਕਨੋਲੋਜੀ ਦੇ ਨਾਲ ਤਾਂ ਅੱਜ ਕੱਲ੍ਹ ਕੋਈ ਬੜੀ ਵੱਡੀ ਗੱਲ ਹੈਗੀ ਹੈ YouTube ਕਰੋੜਾਂ ਲੋਕਾਂ ਨੂੰ ਮੋਨੀਟਰ ਕਰ ਰਿਹਾ ਕਰੋੜਾਂ ਅਰਬਾਂ ਲੋਕਾਂ ਨੂੰ ਮੋਨੀਟਰ ਕਰ ਰਿਹਾ ਰੋਜ਼ ਦੇ ਲੱਖਾਂ ਕਰੋੜਾਂ ਦੇ ਵਿੱਚ ਵੀਡੀਓ ਡਿੱਗ ਰਹੇ ਨੇ ਉਹਨੂੰ ਮੋਨੀਟਰ ਕਰ ਰਿਹਾ ਤੇ SGPC ਚੈਨਲ ਨੂੰ ਮੋਨੀਟਰ ਨਹੀਂ ਕਰ ਸਕਦੀ ਕਿਆ ਗੱਲਾਂ ਕਰਦੇ ਹੈਗੇ ਨੇ ਧਾਮੀ ਸਾਹਿਬ ਥੋੜਾ ਜਿਹਾ ਤਾਂ ਮਤਲਬ ਤੁਸੀਂ ਚਲਾਓ ਕੰਮ ਔਰ ਜਿਹੜੀ ਗੱਲ ਇਹ ਕਹਿ ਰਹੇ ਨੇ ਕਿ ਅਸੀਂ YouTube ਚੈਨਲ ਚਲਾਵਾਂਗੇ YouTube ਚੈਨਲ ਨਾਲ ਗੱਲ ਪੂਰੀ ਨਹੀਂ ਹੋਣੀ ਕੁਛ ਪਤਾ ਲੱਗਿਆ ਕਿ ਜਿਹੜੇ ਸਿੰਘ ਮੈਂ ਅੱਜ ਵੀ ਆਪਣੇ ਮੇਰੇ ਬੱਚੇ ਆਪਣੇ ਹੈਗੇ ਨੇ ਜਿਹੜੇ ਚੈਨਲ ਲਾਉਣ ਦਾ ਔਰ ਆਪਣੇ ਤੁਹਾਡੇ ਵੱਡੇ ਵੱਡੇ ਧਨਾੜ ਹੈਗੇ ਨੇ ਮੈਂ ਸਟੈਂਡਰਡ ਟਰੈਕਟਰ ਵਾਲਿਆਂ ਦੀ ਗੱਲ ਕਰ ਰਿਹਾ ਤੁਸੀਂ ਇੱਕ ਵਾਰ ਇਸ਼ਾਰਾ ਤਾਂ ਕਰੋ ਉਹ ਆਪਣਾ ਪੂਰੇ ਦਾ ਪੂਰਾ ਚੈਨਲ ਲਾ ਕੇ ਗੁਰੂ ਚਰਨਾਂ ਵਿੱਚ ਰੱਖ ਦੇਣਗੇ ਕਿ ਤੁਸੀਂ ਚਲਾਓ SGPC ਦੇ ਲਈ ਬਹੁਤ ਲੋਕ ਨੇ ਜਿਹੜੇ ਸਿੱਖ ਪੰਥ ਦੇ ਲਈ ਆਪਣਾ ਸਾਰਾ ਕੁਛ ਕੁਰਬਾਨ ਕਰਨ ਲਈ ਤਿਆਰ ਨੇ ਇਹ ਤਾਂ ਨਿੱਕੀ ਜਿਹੀ ਸੇਵਾ ਹੈਗੀ ਆ ਜਿਹਨੂੰ ਸੇਵਾ ਨੂੰ ਲੈ ਕੇ ਉਹ ਬੜਭਾਗੀ ਹੋਣਗੇ ਤੁਸੀਂ ਹੁਕਮ ਤਾਂ ਕਰੋ 24 ਜੁਲਾਈ ਨੂੰ ਚੈਨਲ ਕਰਨਾ ਕਿਵੇਂ ਕਹਿੰਦੇ ਹੋ ਤੁਸੀਂ ਉਸ ਪੋਸੀਬਲ ਨਹੀਂ ਹੈਗਾ ਕੁਛ ਵੀ ਪੋਸੀਬਲ ਹੈਗਾ ਹਰ ਤਰੀਕੇ ਨਾਲ ਹਰ ਹਰਬੇ ਨਾਲ ਚੈਨਲ ਚੱਲ ਸਕਦਾ ਇਹ ਜਿਹੜਾ ਤੁਸੀਂ YouTube ਵਾਲਾ ਕਰ ਰਹੇ ਹੋ ਔਰ ਉੱਤੋਂ ਦੀ ਤੁਸੀਂ ਯੂਟਿਊਬ ਚੈਨਲ ਅੱਗੇ ਠੇਕਾ ਦੇਤਾ ਉਹ ਚੰਚਲ ਕੌਸ਼ਿਕ ਦੇ ਜੇਠ ਨੂੰ ਤੇ ਉਹਦੀ ਜਿਹੜੀ ਆਪਣੀ ਅਨੂ ਕਿਹੜੀ ਉਹ ਹੈਗੀ ਆ ਤੁਹਾਡੀ ਕੰਪਨੀ ਮੈਂ ਤਾਂ ਨਾਮ ਹੀ ਭੁੱਲ ਜਾਂਦਾ ਹੈਗਾ ਉਹਦਾ ਤੇ ਉਹ ਕੰਪਨੀ ਨੂੰ ਤੁਸੀਂ ਦਿੱਤਾ ਹੋਇਆ ਤੇ ਉਹ ਕਿਵੇਂ ਚਲਾਏਗੀ ਉਹਨੂੰ ਚਲਾਉਣਾ ਪਊਗਾ ਔਰ SGPC ਦਾ ਆਪਣਾ ਚੈਨਲ ਹੈਗਾ SGPC ਦਾ YouTube ਦਾ ਚੈਨਲ ਤਾਂ ਆਪਣਾ ਹੀ ਹੈਗਾ ਇਹਦੇ ਤੇ ਚਲਾ ਲੈ ਨਵਾਂ ਚੈਨਲ ਕੀ ਚਲਾਉਣਾ ਆ ਦੇਖੋ ਇਹਦੇ ਤੇ ਖਬਰਾਂ ਵੀ ਤਾਂ ਪਾਉਂਦੇ ਨੇ ਆਪਣੀਆਂ ਸਾਰਾ ਕੁਛ ਕਰਕੇ ਦਿਖਾਉਂਦੇ ਨੇ ਪਰ ਇਹ ਜਿਹੜਾ ਚੈਨਲ ਹੈਗਾ SGPC ਦਾ ਆਪਣਾ ਚੈਨਲ ਨਹੀਂ ਹੈਗਾ YouTube ਤਾਂ ਚੈਨਲ ਹੈਗਾ ਔਰ ਅੱਜ ਵੀ ਚੱਲ ਰਿਹਾ ਜਿਹੜਾ ਅੱਧੇ ਘੰਟੇ ਦਾ ਔਰ ਇਹਦੇ ਵਿੱਚ ਇੱਕ ਹੋਰ ਗੱਲ ਆ ਜਿਹੜਾ PTC ਵਾਲਿਆਂ ਨੇ ਆਪਣਾ ਚੈਨਲ ਡਿਜੀਟਲ ਦੇ ਉੱਤੇ ਚੱਲਿਆ ਡਿਜੀਟਲ ਰਾਈਟਸ ਆ PTC ਨੂੰ ਹੈ ਨਹੀਂ ਸੀ ਜਦੋਂ 2000 ਦੇ ਵਿੱਚ ਬੀਬੀ ਜਗੀਰ ਕੌਰ ਇਹਨਾਂ ਨੂੰ ਦਿੰਦੀ ਆ ਰਾਈਟਸ ਉਸ ਤੋਂ ਬਾਅਦ ATC ਤੇ ਚੱਲਦਾ ਫਿਰ ਉਹ PTC ਨੂੰ ਦਿੰਦੇ ਨੇ PTC ਨੂੰ ਬ੍ਰੌਡਕਾਸਟਿੰਗ ਰਾਈਟਸ ਦਿੱਤੇ ਹੋਏ ਸੀ YouTube ਦੇ ਤਾਂ ਡਿਜੀਟਲ ਰਾਈਟ ਤਾਂ SGPC ਕੋਲੇ ਸੀ ਉਹ SGPC ਨੇ ਕਦੋਂ ਦੇ ਤੇ PTC ਨੂੰ ਇਹ ਤਾਂ ਦੱਸੇ ਨੀ ਗਿਆ ਅੱਜ ਤੱਕ
और ये बहुत वड्डी लुकमी गल आ, क्योंकि डिजिटल राइट्स अड ने, ओटीटी राइट्स अड ने, सैटेलाइट राइट्स अड ने, रेडियो दे पॉडकास्ट राइट अड ने, हां जी आईपीटीवी दे राइट्स अड हैगे ने, ठीक है, ते अपना रेडियो लाइव दे राइट्स अड हैगे ने, किन्ने राइट्स ने, आर्काइव राइट्स अड ने, इन्हां नूं ब्रॉडकास्टिंग राइट दित्ते हुए सीगे जिहड़े पीटीसी नूं दित्ते हुए सी, ते इन्हां नूं डिजिटल राइट्स कदों दित्ते जिहड़े यूट्यूब ते वी चला रहे ने और शाम नूं चलाउण नहीं दित्ते हैगे। रविंदर नारायण जप पाई बैठा हैगा, ओह इन्नी छेती हार मनन वाला है नहीं। हालांकि मेरे हिसाब नाल बादल साहब नूं बीइंग सिख मना कर देना चाहिए अपने कंपनी के अफसर नूं कि इस चीज तो परा हो जाए, पर जिस तरीके नाल चंचल कौशिक, प्रिया डोगरा कागज दे के आए ने, धामी साहब ने उही कंपनी जिहड़ी पहला कंसिडर ही नहीं सी हैगी, नवी कंपनी सिर्फ 20,000 का एक घट दे के टेंडर टेंडर चक लाए, और टेंडर जदों भी हुंदा उहदियां दो चीजां हुंदियां ने, मैं कल टेंडर ही चेक कर रहा सी, जदों भी टेलीविजन दे नाल कोई टेंडर दिता जांदा उहदे विच दो तीन चीजां देखियां जांदियां, एक तां कंपनी दा उस कम दे विच एक्सपीरियंस देखा जांदा पिछले 5 साल तक दा कि इहने कम की कीता विआ, जे साडा कम लखां दा हैगा, जिन्ने भी साल दा जे जे महीने दा 20 लख दा दिता तां 12 दूनी 24 2.5 करोड़ दा कम हो गया, 2.5 करोड़ का हो गया ना साल का कम, तो की वह कंपनी ने 2.5 करोड़ का कोई वड्डा बिल लिया पिछले 5 सालों में। नंबर दो, तकनीकी बिड हुंदी आ, पहला टेक्निकल बिड खुलती आ, उस तो बाद फाइनेंशियल बिड खुलती आ, और उन्होंने टेक्निकल बिड भी नहीं हैगी ना, उन्होंने एक्सपीरियंस हैगा इस तरह की जिड़ी भी प्रसारण रिकॉर्ड करके उन्होंने प्रसारण कर, उस अपने राजीव कौशिक का है नहीं कोई एक्सपीरियंस ना वो कंपनी का है, एक्सपीरियंस रिकॉर्ड करन दा 24 फ्रेम्स दा हैगा, तुसीं जे देना ही सी धामी साहब उन्हां नूं दे दिंदे, चंचल कौशिक नूं, उह तां पहलां वी तुहाडा प्रोग्राम बना रहे सी, घट्टो घट्ट इह सानूं मेहनत तां ना करनी पैंदी इन्नी ज्यादा पंजाब नां वालिआं नूं वी, उह बादल साहब दे किहड़े नीड़े बंदे ने जिन्हां नूं नवां दित्ता हैगा। सो इह गल्लां भगवंत मान दी ललकार कदे कदे जायज़ लगदी आ, कि और सरकार ने जे कह भी दित्ता कि असीं लाउणे आ, इहदे विच हर्ज की आ, आनंदपुर साहब के मते विच नौवीं मद दे विच असी खास लिखा हुआ कि सरकार अपने खर्चे के उपर ट्रांसमिटर लावे ते अपने खर्चे ते चलावे, उदी मालकी अपनी SGPC की होगी या सिख पंथ की होगी, ते हुण जे सरकार ऑफर कर रही है आनंदपुर मते दे नौवें मद नूं मन रही है, ते साढ़े पंथ की जिहड़ी अपने आप नूं सिरमौर संस्था कह रही है और जिहड़े उहदे अपने प्रधान ने, वो क्यों मना कर रहे ने, वो इहदा राजनीतिकरण क्यों कर रहे ने, राजनीतिकरण हो रहा SGPC दे विच, जदों नन्नी छां वाले अपने बूटे वेचते ने, बूटा प्रसाद दिता जाता, पैसे उहदे ते SGPC खर्चती आ, कि उह राजनीति नहीं हैगी, उह राजनीति नहीं हैगी, तुसीं खुद बजाते खुद प्रधान साहब PAC दे मैंबर ने, अकाली दल दे, और अकाली दल दे वड्डे वफादार ने, और उह श्रोमणी गुरद्वारा प्रबंधक कमेटी दे प्रधान ने, की इह धर्म दे विच राजनीति नहीं हैगी, ਤੁਸੀਂ ਕਹਿੰਦੇ ਹੋ ਕਿ ਭਗਵੰਤ ਮਾਨ ਰਾਜਨੀਤੀ ਕਰ ਰਿਹਾ, ਧਰਮ ਚ ਐਂਟਰੀ ਕਰ ਰਿਹਾ, ਇਹ ਰਾਜਨੀਤੀ ਦੀ ਐਂਟਰੀ ਸ਼ੁਰੂ ਤਾਂ ਅਕਾਲੀ ਦਲ ਬਾਦਲ ਕਰ ਰਿਹਾ ਹੈਗਾ, ਤੇ ਤੋਂ ਤਾਂ ਹੁਣ ਕਾਂਗਰਸ ਦੇ ਉੱਪਰ ਜਾਂ ਅਕਾਲੀ ਉਹਦੇ ਤੇ ਆਮ ਆਦਮੀ ਪਾਰਟੀ ਤੇ ਲੱਗ ਰਹੀਆਂ ਨੇ, ਜ਼ਿੰਮੇਵਾਰ ਤੁਸੀਂ ਹੋ ਇਸ ਚੀਜ਼ ਦੇ, ਜੇ ਅੱਜ ਆਪਾਂ ਕਹਿੰਦੇ ਹਾਂ ਨਾ ਕਿ ਭਗਵੰਤ ਮਾਨ ਆ ਕੇ ਖੜ ਰਿਹਾ, ਇਹਦੀ ਜ਼ਿੰਮੇਵਾਰੀ ਵੀ ਅਕਾਲੀ ਦਲ ਬਾਦਲ ਨੂੰ ਲੈਣੀ ਪੈਣੀ। ਹੁਣ ਆਪਾਂ ਚੱਲਦੇ ਹਾਂ ਅਗਲੀ ਗੱਲ ਵੱਲ, ਤੀਸਰੀ ਗੱਲ ਜਿਹੜੀ ਇੰਪੋਰਟੈਂਟ ਗੱਲ ਹੈਗੀ ਆ ਉਹ ਇਹ ਹੈਗੀ ਆ ਕਿ ਦਰਬਾਰ ਸਾਹਿਬ ਲਈ ਸਿੱਖਾਂ ਦੀ ਸ਼ਰਧਾ ਕਿੱਥੇ ਆ। ਮੰਨੂ ਦੀ ਗੱਲ ਕਰਦੇ ਆ ਤੇ ਸਾਡੇ ਉਹ ਮਤਲਬ ਬੰਦ ਬੰਦ ਕੱਟ ਕਰ ਦਿੰਦਾ, ਤੇ ਭਾਈ ਅਸੀਂ ਯਾਦ ਰੱਖਦੇ ਹਾਂ ਕਿ ਸਾਡੇ ਸਿੰਘ ਕਿਸ ਤਰੀਕੇ ਨਾਲ ਬਦਲ ਲੈਂਦੇ ਨੇ ਜੇ ਗੋਲਡਨ ਟੈਂਪਲ ਦੇ ਉੱਪਰ ਕੋਈ ਹਮਲਾ ਕਰ ਲੈਂਦਾ, ਤੇ ਅਸੀਂ ਸਿਰਫ ਹਥਿਆਰਾਂ ਦੇ ਹਮਲੇ ਨੂੰ ਹੀ ਹਮਲਾ ਮੰਨਦੇ ਹਾਂ, ਇਹ ਹਮਲਾ ਹਮਲਾ ਨਹੀਂ ਹੈਗਾ, ਇਹ ਵੀ ਓਡਾ ਹੀ ਵੱਡਾ ਹਮਲਾ ਹੈਗਾ ਕਿ ਗੁਰਬਾਣੀ ਦੇ ਉੱਪਰ ਪੂਰਾ ਜੱਫਾ ਪਾਇਆ ਹੋਇਆ, ਕੌਣ ਗਾਏਗਾ ਕੌਣ ਨਹੀਂ ਚਲਾਏਗਾ, ਇੱਕ ਪਰਿਵਾਰ ਦੇ ਉੱਪਰ ਵੱਲੋਂ ਪੂਰੇ ਦੇ ਪੂਰੀ SGPC ਦੇ ਉੱਪਰ ਜੱਫਾ ਪਾਇਆ ਹੋਇਆ, ਇਹ ਵੀ ਓਡਾ ਵੱਡਾ ਹੀ ਹਮਲਾ ਹੈਗਾ ਜੇ ਤੁਸੀਂ ਇਹਨੂੰ ਕੰਸਿਡਰ ਕਰੋ। ਇਹ ਵੀ ਕਿਸੇ ਤਰੀਕੇ ਨਾਲ ਭਾਰਤੀ ਫੌਜ ਨੇ ਜਿਵੇਂ ਹਮਲਾ ਕੀਤਾ ਸੀ, ਜਾਂ ਉਸ ਤੋਂ ਪਹਿਲਾਂ 1958 ਵਿੱਚ ਹਮਲਾ ਕੀਤਾ ਸੀ, ਜਾਂ ਜਦੋਂ ਨਰਾਇਣੇ ਹੋਣਾ ਨੇ ਇਹਦੇ ਤੇ ਆਪਣਾ ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ ਸੀਗੀਆਂ, ਇਹ ਵੀ ਉਸੇ ਤਰੀਕੇ ਦਾ ਕਬਜ਼ਾ ਹੈਗਾ। ਉਹ ਸਿੱਖ ਕਿੱਥੇ ਨੇ, ਕਿੱਥੇ ਗਈ ਤੁਹਾਡੀ ਸ਼ਰਧਾ? ਤੁਸੀਂ ਕਹਿੰਦੇ ਹੋ ਦੁਨਿਆਵੀ ਤਾਕਤਾਂ ਤੋਂ ਤੁਸੀਂ ਡਰਦੇ ਨਹੀਂ, ਤੁਸੀਂ ਤਾਂ ਸ਼ਰੇਆਮ ਡਰਦੇ ਹੋ। ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹ ਤਾਂ ਐਂ ਚੁੱਪ ਕਰੇ ਬੈਠੇ ਨੇ ਜਿਵੇਂ ਕੋਰੇ ਕਾਗਜ਼ ਦੇ ਉੱਪਰ ਦਸਤਖਤ ਕਰਕੇ
ਖਾਲੀ ਫੜਾਏ ਹੁੰਦੇ ਨੇ ਬਾਦਲ ਸਾਹਿਬ ਨੂੰ ਵੀ ਜੋ ਮਰਜ਼ੀ ਭਰ ਲਿਓ, ਅਸਤੀਫਾ ਭਰ ਲਿਓ ਜਾਂ ਸਾਡੇ ਵੱਲੋਂ ਕੋਈ ਇਲਜ਼ਾਮ ਇਕਰਾਰਨਾਮਾ ਭਰ ਲਿਓ, ਕਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ? ਸਿੱਖ ਪੰਥ ਜਾ ਕਿੱਥੇ ਰਿਹਾ, ਕਿਹੜੇ ਕੰਮ ਹੋ ਰਹੇ ਨੇ? ਔਰ ਤੁਸੀਂ ਅੱਜ ਤੱਕ ਸੁਪਰੀਮ ਕੋਰਟ ਦੇ ਵਿੱਚ ਸਿੱਖ ਜਥੇਬੰਦੀਆਂ ਕਿਉਂ ਕੇਸ ਲੜਨ ਨਹੀਂ ਗਈਆਂ, ਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਿਉਂ ਨਹੀਂ ਹੋ ਰਹੀਆਂ? ਦਰਬਾਰ ਸਾਹਿਬ ਲਈ ਜੋ ਸ਼ਰਧਾ ਹੈ ਉਹ ਦਿਖਾਵਾ ਹੈ, ਸ਼ਰਧਾ ਨਹੀਂ ਦਿਖ ਰਹੀ, ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ ਕਿ PTC ਨੇ ਕਿੰਨੇ ਚੈਨਲ ਮਾਰੇ ਆਉਣ ਤੋਂ ਪਹਿਲਾਂ ਤੇ ਚੱਲਣ ਤੋਂ ਬਾਅਦ, ਇਹ ਵੀ ਗੱਲ ਕਰਾਂਗੇ। ਤੇ ਹੋਰ ਵੀ ਗੱਲ ਕਰਾਂਗੇ ਕਿ ਬਾਦਲ ਪਰਿਵਾਰ ਇਹ ਜਿਹੜੇ ਆਪਣੇ SGPC ਨੂੰ ਕਿਸ ਤਰੀਕੇ ਨਾਲ ਆਪਣੇ ਲਈ ਵਰਤ ਰਿਹਾ ਹੈ। ਮੈਂ ਜਾਂਦੇ ਜਾਂਦੇ ਫਿਰ ਬੇਨਤੀ ਕਰੂੰਗਾ ਬਾਦਲ ਸਾਹਿਬ ਨੂੰ ਕਿ ਬਾਦਲ ਸਾਹਿਬ ਤੁਸੀਂ ਜਵਾਬ ਦਿਓ ਕਿ ਜਿਹੜੀ ਚੰਚਲ ਕੌਸ਼ਿਕ ਤੇ ਜੇਠ ਨੂੰ ਰਾਈਟਸ ਦਿੱਤੇ ਨੇ ਹਰਜਿੰਦਰ ਧਾਮੀ ਨੇ, ਇਹਦੇ ਵਿੱਚ ਜਿਹੜੀ ਉਹ ਸੰਸਥਾ ਬਣੀ ਹੋਈ ਆ ਉਹਦੇ ਤੇ ਤੁਹਾਡਾ 256 Sector 9 ਦੇ ਐਡਰੈਸ ਕਿਉਂ ਹੈਗਾ? ਤੁਹਾਡੇ ਓਰਬਿਟ ਰਿਜ਼ੋਰਟ ਦੀ ਈਮੇਲ ID ਕਿਉਂ ਪਈ ਆ? ਉਹ ਸਾਰੇ ਬੰਦੇ ਉਸੇ ਨਾਲ ਜੁੜੇ ਹੋਏ ਨੇ ਜਿਨ੍ਹਾਂ ਨੂੰ ਇਹ ਪੂਰੇ ਦਾ ਪੂਰਾ ਪੇਸ਼ਾ ਮਿਲਿਆ ਹੈਗਾ ਕੰਮ ਕਰਨ ਦਾ। ਤੁਹਾਨੂੰ ਉਹ ਜਵਾਬ ਦੇਣਾ ਚਾਹੀਦਾ ਜਾਂ ਘੱਟੋ ਘੱਟ ਸਾਹਮਣੇ ਆ ਕੇ ਉਸ ਚੀਜ਼ ਨੂੰ ਰੋਕਣਾ ਚਾਹੀਦਾ। ਲਮਹਾਸ ਨੂੰ ਕਿਉਂ ਨਹੀਂ ਦਿੱਤਾ, ਸ਼ਾਈਨ ਸਟਾਰ ਨੂੰ ਕਿਉਂ ਨਹੀਂ ਦਿੱਤਾ? ਔਰ ਮੈਂ ਹੈਰਾਨ ਹਾਂ ਕਿ ਤੁਸੀਂ ਜੇ ਟੈਂਡਰ ਪਾਉਣਾ ਸੀ ਪੂਰਾ ਇਸ਼ਤਿਹਾਰ ਕਿਉਂ ਨਹੀਂ ਦਿੱਤਾ? ਕਿਹੜੇ ਅਖਬਾਰ ਚ ਇਸ਼ਤਿਹਾਰ ਆ? ਕਿਤੇ ਨਹੀਂ ਆਇਆ। ਤੁਸੀਂ ਇਸ਼ਤਿਹਾਰ ਦਿਓ, ਟੈਂਡਰ ਮੰਗੋ, ਤੁਸੀਂ ਦੇਖਿਓ, ਤੁਸੀਂ ਪੈਸੇ ਕਹਿੰਦੇ ਹੋ, ਲੋਕ ਆਪਣੇ ਕੋਲੋਂ ਕਰੋੜਾਂ ਰੁਪਇਆ ਲਾ ਕੇ ਚੈਨਲ ਲਾ ਕੇ ਦੇਣ ਨੂੰ ਤਿਆਰ ਨੇ। ਮੈਂ ਖੁਦ ਯਾਦ ਆ ਮੈਨੂੰ ਜਦੋਂ ਬਡੂੰਗਰ ਸਾਹਿਬ ਨੇ ਮੈਨੂੰ ਹਾਇਰ ਕੀਤਾ ਸੀ ਸ਼੍ਰੋਮਣੀ ਕਮੇਟੀ ਦਾ ਚੈਨਲ ਲਾਉਣ ਲਈ, ਮੈਂ ਉੱਥੇ ਦਰਬਾਰ ਸਾਹਿਬ ਘੱਟੋ ਘੱਟ 2 ਮਹੀਨੇ ਰਿਹਾ ਹੈ। ਕੱਲੀ ਕੱਲੀ ਚੀਜ਼ ਮੈਨੂੰ ਯਾਦ ਆ ਜਦੋਂ ਇਹ ਚੈਨਲ ਦੇ ਬਾਰੇ ਬਾਸ ਕੰਪਨੀ ਦੇ ਮਾਲਕਾਂ ਨੂੰ ਜਾਂ ਬਾਸ ਕੰਪਨੀ ਦੇ ਇੰਡੀਆ ਹੈੱਡ ਨੂੰ ਪਤਾ ਲੱਗਿਆ, ਉਹਨੇ ਮੈਨੂੰ ਸ਼ਰੇਆਮ ਕਹਿਤਾ ਸੀ, ਕਹਿੰਦਾ ਜੀ ਸਾਊਂਡ ਸਿਸਟਮ ਦੀ ਸੇਵਾ ਸਾਡੇ ਵੱਲੋਂ ਹੋਏਗੀ, ਪਰ ਕਰਮਾਂ ਦੇ ਵਿੱਚ ਵੀ ਜਿਹੜੇ ਸਪੀਕਰ ਲੱਗਣਗੇ ਉਹ ਵੀ ਸੇਵਾ ਹੋਏਗੀ ਤੇ ਬਾਕੀ ਸਿਸਟਮ ਵੀ ਸੇਵਾ ਚ ਹੋਏਗਾ। ਪਰ ਉਹ ਮੈਨੂੰ ਪਤਾ ਲੱਗਿਆ ਬਾਅਦ ਵਿੱਚ ਉਹ SGPC ਵਾਲਿਆਂ ਨੇ ਕਹਿੰਦੇ ਸ਼ਾਇਦ ਮੈਨੂੰ ਪਤਾ ਨਹੀਂ ਵੀ ਸੇਵਾ ਹੋਗੀ ਜਾਂ ਫਿਰ ਬਿੱਲ ਦੇ ਉੱਤੇ ਲੱਗੇ ਨੇ। ਤਾਂ ਇਹ ਤਾਂ ਹਾਲਾਤ ਨੇ। ਸਿਰਫ ਸਿੱਖ ਨਹੀਂ, ਗੈਰ ਸਿੱਖ ਵੀ ਸੇਵਾ ਕਰਨ ਲਈ ਤਿਆਰ ਨੇ, ਪਰ SGPC ਕਿਉਂ ਤਿਆਰ ਨਹੀਂ ਹੈਗੀ? ਸਿੱਖ ਕਿੱਥੇ ਨੇ ਜਿਹੜੇ ਸਿੱਖੀ ਦੇ ਲਈ ਆਪਣਾ ਸਭ ਕੁਰਬਾਨ ਕਰਨ ਲਈ ਤਿਆਰ ਸੀ? ਅੱਜ ਉਹ ਕਿੱਥੇ ਵੰਡੇ ਹੋਏ ਨੇ? ਕਿਹੜੀਆਂ ਦੁਨਿਆਵੀ ਤਾਕਤਾਂ ਤੋਂ ਡਰਦੇ ਬੈਠੇ ਨੇ? ਅੱਜ ਉਹ ਅਕਾਲ ਤਖ਼ਤ ਦੀ ਤਾਕਤ ਤੋਂ, ਉਹ ਗੁਰੂ ਨਾਨਕ ਦੇ ਇੱਕ ਓਂਕਾਰ ਦੇ ਸਭ ਤੋਂ ਵੱਡੇ ਨਾਰੇ ਤੋਂ ਦੂਰ ਕਿਉਂ ਹੋ ਗਏ ਨੇ? ਇਹ ਸੋਚਦੇ ਹੋਏ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਅਗਲੇ ਵੀਡੀਓ ਚ ਬਹੁਤ ਛੇਤੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।